ਮੈਨੂੰ ਇਹ ਦੱਸੇ ਨਾ, ਤੂੰ ਬੁਰਾਈ ਦਾ ਸਾਥ ਦੇਣਾ ਚਾਹੁੰਦੀ? ਮੇਰੀ ਮਜਬੂਰੀ, ਉਹ ਕਾਤਲ ਏ ਮੇਰੇ ਬਾਪ ਦਾ, ਆਈ ਸਮਝ? ਨਹੀਂ ਆਈ। ਜਦੋਂ ਉਹ ਤੇਰੇ ਪਿਓ ਦਾ ਕਾਤਲ ਏ, ਤੂੰ ਉਹਦੇ ਨਾਲ ਕਿਉਂ ਦੱਸ? ਉਹਦੇ ਕੋਲ ਰਹਿ ਕੇ ਮੌਕਾ ਲੱਭ ਰਹੀ। ਕਿਹੜਾ ਮੌਕਾ? ਉਹਨੂੰ ਮਾਰਨ ਦਾ। ਤੂੰ ਤੇ ਉਹਨੂੰ ਮਾਰ ਨਹੀਂ ਸਕੀ, ਪਰ ਉਹ ਤੇਰੇ ਤੇ ਮਰਿਆ ਪਿਆ ਈ। ਕੀ ਮਤਲਬ ਤੇਰਾ? ਤੂੰ ਮੌਕਾ ਲੱਭਦੀ ਨੇ ਆਪਣੇ ਮੌਕੇ ਕਢਾ ਲੈਣੇ। ਮੈਨੂੰ ਫੇਰ ਸਮਝ ਨਹੀਂ ਆਈ। ਜੇ ਤੂੰ ਮੇਰਾ ਸਾਥ ਦਵੇਂ, ਅਸੀਂ ਉਹਨੂੰ ਰਲ ਕੇ ਮਾਰਾਂਗੇ। ਆ ਤੇਰੇ ਮੋਟੇ ਬੁੱਲਾਂ ਦੀ ਕਸਮ। ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ? ਮੇਰੇ ਤੇ ਤਰਸ ਖਾ ਕੇ? ਓ ਨਹੀਂ, ਤਰਸ ਖਾ ਕੇ ਨਹੀਂ, ਮੱਛੀ ਖਾ ਕੇ। ਉੱਤੋਂ ਫਿਰ ਦੁੱਧ ਵੀ ਪੀ ਲਵੀ, ਚਿੱਟਾ ਹੋ ਜਾਏਗਾ ਮਰੇ। ਉਰੇ ਆ ਜ਼ਰਾ ਦੁਬਾਰਾ ਦੁਬਾਰਾ। ਪਿੱਛੇ ਹੋ, ਬੋਲਦੇ ਕੀ ਆ ਤੈਨੂੰ? ਮੈਨੂੰ ਕੈਂਸਰ ਕਰਨਾ ਹੈ? ਕੋਈ ਨਹੀਂ, ਦਵਾਈ ਲੈ ਲਈ। ਕਾਲੇ ਬੱਚ ਬੋਬੀ, ਪੈ ਗਈ ਠੰਡ ਪੱਟੀ, ਕੀ ਕੀਤਾ ਈ? ਨਹੀਂ ਨਾ ਹੋਇਆ ਬਰਦਾਸ਼ਤ ਤੇਰੇ ਕੋ। ਪਾਗਲੋ, ਤੈਨੂੰ ਮਾਰਨ ਆਈ ਸੀ ਤੇ ਮਾਰਨ ਦੇਣਾ ਸੀ? ਓਏ, ਹੋਰ ਵੀ ਕੁੜੀਆਂ ਨੇ ਸ਼ਹਿਰ 'ਚ, ਮੇਰੇ ਹੀ ਪਿੱਛੇ ਪੈ ਗਏ। ਮੈਨੂੰ ਪਤਾ ਉਹਨੇ ਫੇਰ ਆਉਣਾ, ਸਾਨੂੰ ਇੱਥੋਂ ਜਾਣਾ ਚਾਹੀਦਾ। ਸੁਣ ਲਈ ਜੀ ਦੀ ਗੱਲ? ਚੱਲ ਛੇਤੀ ਕਰ ਚੱਲੀਏ। ਪੱਟੀ, ਚਲੋ ਚਲੋ, ਮਰ ਜਾਓ ਕਿਤੇ। ਮੈਂ ਕਹਿੰਦੀ ਬਾਹਰ ਕੱਢ ਇਹਨਾਂ ਸਾਰਿਆਂ ਨੂੰ, ਪਤਾ ਨਹੀਂ ਡਾਕੂ ਨੇ ਕਿ ਚੋਰ ਨੇ, ਚੋਕ ਕੇ ਘਰ ਲੈ ਇਹਨਾਂ ਨੂੰ। ਓ ਠੰਡੀ ਹੋ ਜਾ, ਨਰਗਸ ਦੀ ਕਾਪੀ ਨਾ ਕਰਿਆ ਕਰ, ਇਹ ਡਾਕੂ ਨਹੀਂ ਦੋਸਤ ਨੇ। ਭੈਣ ਵੀ ਆਉਣੀ ਇਹਨਾਂ ਚੋ ਕਿਸੇ ਦੇ ਨਾਲ? ਇੱਧਰ ਆ, ਤੈਨੂੰ ਸਮਝਾਉਣਾ। ਇਹ ਪੁਲਿਸ ਵਾਲੇ ਨੇ, ਜੇ ਅਸੀਂ ਇਹਨਾਂ ਦੀ ਮਦਦ ਕਰਾਂਗੇ ਤੇ ਸਾਨੂੰ ਇਨਾਮ ਮਿਲੇਗਾ। ਇਨਾਮ? ਹਾਂ, ਹੋਰ ਕੁਛ ਨਹੀਂ ਤੇ ਮੇਰਾ ਚਲਾਨ ਤੇ ਮੁਫਤ ਹੀ ਛੁਡਵਾ ਦਿਆ ਕਰਨਗੇ। ਚੁੱਪ ਕਰ। ਸਿਆਣੇ ਕਹਿੰਦੇ ਨੇ ਕਿ ਪੁਲਿਸ ਵਾਲਾ ਕਦੀ ਕਿਸੇ ਦਾ ਯਾਰ ਨਹੀਂ ਹੋਇਆ, ਤੇ ਤੇਰਾ ਵੀ ਯਾਰ ਨਹੀਂ। ਇਹਨਾਂ ਨੂੰ ਕਹ ਇੱਥੋਂ ਸ਼ਰਾਫਤ ਨਾਲ ਚੱਲ ਜਾਓ, ਨਾ ਤੇ ਮੈਂ ਕਿੱਕਾਂ ਮਾਰਾਂਗੀ। ਫੇਰ ਇੱਕ ਡਰਾਮਾ ਕਰਦੇ ਆ। ਤੂੰ ਨਾ ਜਿਹੜੀ, ਜਾਂ ਇੱਥੇ ਮਹਿਮਾਨ ਰਹਿਣਗੇ ਜਾਂ ਤੂੰ ਰਹੇਗੀ। ਡਰਾਮਾ ਕਰ, ਮੇਰੇ ਨਾਲ ਡਰਾਮਾ ਨਾ ਕਰ।